ਕਿਹੜਾ ਪਿੰਡ ਜੀ? ਰਾਜੀਆ। ਭਾਨੀ ਸਿੱਧੂ ਦੇ ਨਾਲ ਸੰਪਰਕ 'ਚ ਰਹਿੰਦੇ ਹੋ? ਹਾਂਜੀ ਹਾਂ। ਕਿਵੇਂ ਸੰਪਰਕ ਹੁੰਦਾ ਹੈ, ਕੀ ਗੱਲ ਹੋਈ? ਪਹਿਲੀ ਵਾਰ ਆਇਆ ਸੀਗਾ ਜੀ, ਮੈਂ ਤਾਂ ਪਹਿਲਾਂ ਕਿਤੇ ਆਇਆ ਨਹੀਂ ਸੀਗਾ। ਪਹਿਲੀ ਵਾਰ ਆਹ ਮੁੰਡਾ ਲੈ ਕੇ ਆਇਆ ਸੀਗਾ ਮੈਨੂੰ, ਅਤੇ ਮੈਂ ਰੇਹੜੀ 'ਚ ਪਿਆ ਸੀ, 1.5 ਸਾਲ ਹੋ ਗਿਆ ਸੀਗਾ ਮੈਨੂੰ, ਆਈ ਪਿਆ ਸੀਗਾ ਮੈਂ, ਆਹ ਚੂਲਾ ਖਤਮ ਸੀ ਮੇਰਾ। ਉਹਨੇ ਆਇਆ ਜਿੱਦੇ ਮੈਂ ਉਹਦੀ ਦੂਜੇ ਦਿਨ ਨੂੰ ਮੈਨੂੰ ਫੋਨ ਕਰਤਾ ਸੀਗਾ, ਮੰਨ ਲਾ ਵੀ ਪਹਿਲਾਂ ਆ ਗਿਆ, ਮੈਂ ਗੱਲਬਾਤ ਕਰੀ ਬਾਈ ਨਾਲ, ਬਾਈ ਕਹਿੰਦਾ ਵੀ ਦੂਜੇ ਦਿਨ ਦਾਖਲ ਹੋ ਜਾਈ ਤੂੰ, ਵੀ ਡਾਕਟਰਾਂ ਨਾਲ ਮੈਂ ਆਪੇ ਗੱਲ ਕਰ ਲੂੰਗਾ ਜਿੱਥੇ ਦਾਖਲ ਹੋਣਾ। ਅਤੇ ਮੈਂ ਜਾ ਕੇ ਬਰਨਾਲੇ ਦਾਖਲ ਹੋ ਗਿਆ ਸੀਗਾ, ਨਾਲ ਜਾ ਕੇ ਦਾਖਲ ਕਰਾ ਕੇ ਆਇਆ, ਮੈਨੂੰ ਮੇਰੇ ਪਹਿਲਾਂ ਮੂਹਰੇ ਸੀਗਾ, ਦਾਖਲ ਕਰਾਇਆ ਮੈਨੂੰ 3 ਲੱਖ ਰੁਪਏ ਵਾਂਗੂ ਲੱਗਿਆ ਬਾਈ ਮੇਰੇ 'ਤੇ, ਸਾਰਾ ਉਹਨੇ ਲਾਇਆ। ਬਹੁਤ ਸਹਾਇਤਾ ਦਿੱਤੀ ਆ ਲੋਕਾਂ ਨੇ, ਬਾਕੀ ਜਿੰਨੇ ਵੀ ਘੱਟਦੇ ਸੀ ਸਾਰੇ ਉਹਨੇ। ਅੱਛਾ, ਆਪਣੇ ਲਈ ਤਾਂ ਉਹੀ ਰੱਬ ਹੈਗਾ, ਜਦੋਂ ਬਾਈ ਪਹਿਲਾਂ ਉਹਨੇ ਕਰੀ ਹੈਗੀ, ਉਹਨੇ ਜੇ ਵੀਡੀਓ ਨਾ ਬਣਾ ਕੇ ਪਾਉਂਦਾ ਫਿਰ ਆਪਣਾ ਇਲਾਜ ਕਿੱਥੋਂ ਹੁੰਦਾ ਜੀ। ਮੈਂ ਜਮਾ ਘਰੋਂ ਗਰੀਬ ਹਾਂਗਾ, ਮੈਂ ਤਾਂ ਮੰਜੇ 'ਤੇ ਪਿਆ, ਇਹਨੂੰ 1.5 ਸਾਲ ਹੋ ਗਿਆ ਸੀ, ਲਾਗੇ ਲੱਗ ਗਏ ਸੀ ਬਾਈ ਮੇਰੇ, ਇੰਨਾ ਬੁਰਾ ਹਾਲ ਸੀ, ਕੁਰਸੀ ਦੇ ਉੱਤੇ ਬਹਿ ਕੇ ਸੌਂਦਾ ਹੁੰਦਾ ਜੀ ਮੈਂ ਰਾਤ ਨੂੰ।